भाई साहब जी, गुरबाणी विच जो नाम शब्द है वो काफ़ी बार आया है। जिवें महाराज गुरबाणी विच फुरमान करते ने, नाम के तारे सगले जंत, नाम के तारे खंड ब्रह्मंड। सुखमणी साहब की जो बाणी है वो नाम के उत्ते आधारित है, तो कुछ संत भी नाम देने की गल करते हैं, तो कुछ लोग भी नाम लैन वास्ते इधर उधर भटकते फिरते हैं। गुरबाणी अनुसार वो नाम की है, गुरबाणी सानू नाम बारे की चानना पाती है, की समझाती है? हाँ जी गुरमुख प्यारे, गुरबाणी दे विच नाम का उपदेश सानू दिता गया। तुम्हारे सच्चे पातशाह दस ने नाम है जो परमात्मा दे मुख दे विचों शब्द प्रगट हो रहा है, उस गुरबाणी के हुक्म भी किया होया। महाराज कहिंदे एको नाम हुक्म है, नानक सतगुर दिया बजाए जीओ। नाम उस नूं कहा जांदा है जो परमात्मा दे मुख विचों प्रगट हुंदा है, क्योंकि जदों अजे सृष्टि की रचना नहीं हुई, जदों अजे खंड ब्रह्मांड प्रगट नहीं होए, एक तो अनेक रूप दे विच परमात्मा प्रगट नहीं होया, उदो इत्थे सारा सच सी, परमात्मा आप मौजूद सी। ते मारे सच्चे पातशाह दसे ने जदों उस सच दे विचों एक आवाज पैदा हुई जिस नूं शब्द कहा गया, जिस नूं गुरबाणी विच कवाओ दा नाम दिता होया, कीता पसाओ एको कवाओ तिसते होए लख दरिया। जो परमात्मा दे मुख दे विचों आवाज पैदा हुई उस नूं शब्द कह दिता, जिस नूं मारे गुरबाणी विच समझाउंदे आ उत्पुत परलो सबदे होवे, सबदे ही फिर उपत होवे। जो ओ निरंकार विचों प्रकाश दे विचों आवाज पैदा हुई, एक धुन पैदा हुई, एक शब्द प्रगट होया, उस शब्द नूं गुरबाणी विच नाम कहा गया, उसे नूं हुक्म कहा गया। मारे कहिंदे एको नाम हुक्म है, हुक्म जो परमेश्वर के मुख विचों निकलता पिया, वो जिहड़ा नाम है उस तो हौली हौली अगां संसार की रचना हुई है, जिस नूं मार कहिंदे साचे ते पवना पिया, पवने ते जल होए, जल ते त्रिपुण साजिया कट कर जो सोए। उस नाम तो ही सूक्ष्म आकार तैयार होने शुरू हो गए, ते पौण तो अस्तूल अस्तूल आकार तैयार होने शुरू हो गए, जिस नूं मार कहिंदे ने नाम के तारे सगले जंत। हुण ओ नाम जो परमात्मा दे मुख विचों प्रगट होया ओ अपने सारे दे अंदर चल रहा, जिस नूं मारे गुरबाणी विच समझाया नौनिध अमृत प्रभ का नाम देही मैं इसका विश्राम। हुण गुरबाणी दे विच आपां नूं समझांदे कि ओ नाम हुण अपने सारे दे अंदर चल रहा है, नौनिध अमृत प्रभ का नाम देही मैं इसका विश्राम। ते देही दे अंदर किस अवस्था दे विच ओ नाम चल रहा है, सुन समाद अनहद ते नाद, कह ना जाई अचल विस्माद। इस काया दे अंदर जिथे सुन ने, सुन ओ अवस्था है जिस नूं मन दा घर भी कहिंदे ने, सतगुर ते पाए विचारा, सुन समाद सच्चे करवारा, नानक निर्मल नाद शब्द धुन सच रामे नाम समाएंदा। हुण उस नाम दी जिहदे विच गुरबाणी दा आदेश आपां नूं दित्ता गया कि ओह नाम अपने अंदर है, मन सच्चे पातशाह ने अगे वी जाके समझाया, कहिंदे अठी पैरी अठ खंड, नावां खंड शरीर, तिस विच नौनिध नाम इक पाड़े गुणी गहीर। हुण उस नाम दे नालों मन दी लिप टुट जांदी है, जदों मन इस देही दे नाल आके जुड़दा है, जिहनूं मारे गुरबाणी च कहिंदे ने जात सुभाणा ता जमया, परिवार भला पाया, लिव सुड़की लगी तृष्णा, माया अमर वरताया। ज्यों ही मन दी लिव शब्द नाल टुटी, नाम नाल टुटी, नाम गुप्त हो गया। हुण नाम गुप्त हो के सहज घर दे विच ते मन जिहड़ा है ओह माया दे घर विच आ गया। हुण जिन्नी देर तक मन दी लिव उस नाम दे नाल नहीं जुड़ी, सुरत नाम दे नाल नहीं जुड़ेगी, उन्नी देर तक मन जिहड़ा आ ओह अपने देश अपने घर वापस नहीं जा सकदा। इस करके महाराज ने गुरबाणी विच समझाया
ਪਾਉਂਦੇ ਬਿਨ ਨਾਮੈ ਮੁਕਤ ਨਾ ਪਾਵੇ ਕੋਈ ਬਿਨ ਸਤਿਗੁਰ ਕੋ ਨਾਮ ਨਾ ਪਾਏ ਪ੍ਰਭ ਐਸੀ ਬਣਤ ਹੁਣ ਜਿੰਨੀ ਦੇਰ ਤੱਕ ਨਾਮ ਨਾਲ ਲਿਵ ਨਹੀਂ ਜੁੜੇਗੀ ਮਨ ਮੁਕਤ ਨਹੀਂ ਹੋ ਸਕੇਗਾ ਆਪਣੇ ਘਰ ਨਹੀਂ ਜਾ ਸਕੇਗਾ ਹੁਣ ਨਾਮ ਨਾਲ ਲਿਵ ਟੁੱਟਣ ਕਰਕੇ ਮਨ ਅਸ਼ਾਂਤ ਹੋ ਗਿਆ ਮਨ ਦੁਖੀ ਹੋ ਗਿਆ ਮਰਗ ਦੇ ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ ਨਾਮ ਨਾਲ ਲਿਵ ਟੁੱਟਣ ਕੇ ਮਾਇਆ ਪ੍ਰਬਲ ਹੋ ਗਈ ਮਾਇਆ ਦੇ ਪੰਜ ਦੂਤ ਜਿਹੜੇ ਸੀ ਉਹਨਾਂ ਨੇ ਮਨ ਨੂੰ ਆਪਣੇ ਵਸ ਵਿੱਚ ਕਰ ਲਿਆ ਤੇ ਮਨ ਦੁਖੀ ਹੋ ਗਿਆ ਮਨ ਪਰੇਸ਼ਾਨ ਹੋ ਗਿਆ ਤੇ ਜਦੋਂ ਮਨ ਦੁਖੀ ਹੋ ਜਾਂਦਾ ਮਨ ਪਰੇਸ਼ਾਨ ਹੋ ਜਾਂਦਾ ਆ ਉਹ ਫਿਰ ਭੱਜਦਾ ਆ ਦੌੜਦਾ ਆ ਲੱਭਦਾ ਹੈ ਵੀ ਮੈਨੂੰ ਸੁੱਖ ਮਿਲੇ ਮੈਂ ਕਦੀ ਮੈਂ ਮੇਰਾ ਸੁਖੀ ਹੋ ਜਾਵਾਂ ਉਹ ਫਿਰ ਦੌੜਦਾ ਭੱਜਦਾ ਇੱਧਰ ਉੱਧਰ ਜਾਂਦਾ ਤੇ ਸੰਸਾਰ ਦੇ ਵਿੱਚ ਕਾਲ ਨੇ ਅਨਾੜੀ ਸੰਤ ਪੈਦਾ ਕੀਤੇ ਹੋਏ ਨੇ ਜਿਨ੍ਹਾਂ ਨੂੰ ਨਾਮ ਦਾ ਗਿਆਨ ਨਹੀਂ ਜਿਨ੍ਹਾਂ ਨੂੰ ਨਾਮ ਦਾ ਭੇਦ ਨਹੀਂ ਜਿਨ੍ਹਾਂ ਦੀ ਜਿਹੜੀ ਸੁਰਤ ਹੈ ਉਹ ਆਪ ਤ੍ਰੈ ਗੁਣੀ ਮਾਇਆ ਦੇ ਵਿੱਚ ਹੁੰਦੀ ਹੈ ਜਿਸ ਨੂੰ ਮਾਰ ਕਹਿੰਦੇ ਨੇ ਅਸੰਤ ਅਨਾੜੀ ਕਿਛ ਨਾ ਬੁੱਝੇ ਕਥਨੀ ਕਰੇ ਮਾਇਆ ਤੇ ਲੁੱਝੇ ਅੰਧ ਅਗਿਆਨੀ ਕਦੇ ਨਾ ਸਿੱਝੇ ਹੁਣ ਉਹ ਜਿਹੜੇ ਕਾਲ ਦੇ ਦਾਇਰੇ ਦੇ ਵਿੱਚ ਸੰਤ ਨੇ ਉਹ ਭਰਮ ਦੇ ਵਿੱਚ ਪਾਉਣ ਵਾਸਤੇ ਜੀਵਾਂ ਨੂੰ ਆਪਣੇ ਕੋਲੋਂ ਕੋਈ ਨਾ ਕੋਈ ਸ਼ਬਦ ਦੇ ਦਿੰਦੇ ਨੇ ਜਦੋਂ ਜੀਵ ਜਾਂਦਾ ਦੁਖੀ ਕਿ ਮੈਂ ਬੜਾ ਦੁਖੀ ਹਾਂ ਮੇਰਾ ਮਨ ਬੜਾ ਪਰੇਸ਼ਾਨ ਹੈ ਉਹ ਕੋਈ ਨਾ ਕੋਈ ਸ਼ਬਦ ਦਿੰਦੇ ਨੇ ਤੇ ਉਹ ਕਹਿੰਦੇ ਨੇ ਆਹ ਨਾਮ ਹੈ ਇਹ ਤੁਸੀਂ ਨਾਮ ਲੈ ਲਓ ਹੁਣ ਜਿਹੜਾ ਸ਼ਬਦ ਉਹਨਾਂ ਨੇ ਦਿੱਤਾ ਆ ਉਹ ਸ਼ਬਦ ਸਾਡੀ ਭਾਸ਼ਾ ਦਾ ਸ਼ਬਦ ਹੁੰਦਾ ਹੈ ਸਾਡੀ ਭਾਸ਼ਾ ਦਾ ਜਿਹੜਾ ਸ਼ਬਦ ਹੈ ਇਹ ਪੌਣ ਪਾਣੀ ਬਸੰਤਰ ਦਾ ਸ਼ਬਦ ਹੈ ਜਿਸ ਨੂੰ ਮਾਰ ਕਹਿੰਦੇ ਨੇ ਆਗਨ ਬਿੰਬ ਪਵਣੇ ਕੀ ਬਾਣੀ ਤਿੰਨ ਨਾਮ ਕੇ ਦਾਸਾ ਉਹ ਸਾਡੀ ਭਾਸ਼ਾ ਦਾ ਜਿਹੜਾ ਸ਼ਬਦ ਹੈ ਤ੍ਰੈ ਗੁਣੀ ਭਾਸ਼ਾ ਦਾ ਕੋਈ ਸ਼ਬਦ ਹੈ ਉਹ ਲੈਂਦੇ ਨੇ ਉਹਨੂੰ ਨਾਮ ਸਮਝ ਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੱਸੇ ਕਿ ਨਾਮ ਉੱਥੇ ਆ ਜਿੱਥੇ ਇਹ ਪੌਣ ਪਾਣੀ ਬਸੰਤਰ ਰੁਕ ਜਾਂਦੇ ਨੇ ਪੌਣ ਪਾਣੀ ਅਗਨੀ ਬਿਸਰਾਓ ਤਹਿ ਨਿਰੰਜਣ ਸੱਚਾ ਨਾਮ ਉਹ ਨਾ ਭੇਦ ਹੋਣ ਕਰਕੇ ਬਹੁਤੇ ਜਿਹੜੇ ਜੀਵ ਆ ਇਸ ਤਰ੍ਹਾਂ ਕੋਈ ਕਿਤੋਂ ਨਾਮ ਲੈ ਕੇ ਆ ਗਿਆ ਕੋਈ ਕਿਤੋਂ ਨਾਮ ਲੈ ਕੇ ਆ ਗਿਆ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਜਾਗਮੇ ਨਾਮ ਅਲਭ ਹੈ ਗੁਰਮੁਖ ਵਸੇ ਮਨ ਆਏ ਮਹਾਰਾਜ ਸਮਝਾਉਣ ਲੱਗੇ ਕਿ ਨਾਮ ਬਾਹਰ ਨਹੀਂ ਨਾਮ ਤੁਹਾਡੇ ਅੰਦਰ ਹੈ ਤੇ ਅੰਦਰੋਂ ਨਾਮ ਤੁਹਾਨੂੰ ਤਾਂ ਪ੍ਰਾਪਤ ਹੋਏਗਾ ਜੇ ਤੁਸੀਂ ਗੁਰੂ ਨਾਲ ਬੈਠ ਕੇ ਵਿਚਾਰ ਕਰੋਗੇ ਇਸ ਕਾਇਆ ਅੰਦਰ ਨਾਮ ਨੌਨਿਦ ਪਾਈਏ ਗੁਰ ਕੇ ਸ਼ਬਦ ਵਿਚਾਰ ਜਦੋਂ ਅਸੀਂ ਗੁਰਬਾਣੀ ਨਾਲ ਬੈਠ ਕੇ ਵਿਚਾਰ ਕਰਦੇ ਹਾਂ ਖੋਜਦੇ ਹਾਂ ਤੇ ਸਾਨੂੰ ਭੇਦ ਖੁੱਲਦਾ ਆ ਕਿ ਨਾਮ ਤਾਂ ਅੰਦਰ ਚੱਲਦਾ ਪਿਆ ਜਿਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਤੁਸੀਂ ਇਸ ਨਾਮ ਦੀ ਖੋਜ ਕਰਨੀ ਹੈ ਤੇ ਕਾਇਆ ਦੀ ਖੋਜ ਕਰੋ ਜੋ ਬ੍ਰਹਿਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ ਪੀਪਾ ਪ੍ਰਣਵੇ ਪ੍ਰਭ ਤਤ ਹੈ ਸਤਿਗੁਰ ਹੋਏ ਲਿਖਾਵੇ ਜਦੋਂ ਫਿਰ ਅਸੀਂ ਗੁਰਬਾਣੀ ਦੁਆਰਾ ਕਾਇਆ ਦੀ ਖੋਜ ਕਰਦੇ ਹਾਂ ਫਿਰ ਸਾਨੂੰ ਭੇਦ ਖੁੱਲਦਾ ਕਿ ਨਾਮ ਆਪਣੇ ਅੰਦਰ ਹੈ ਤੇ ਅੰਦਰੋਂ ਪ੍ਰਾਪਤ ਹੋਣਾ ਹੈ ਭਾਈ ਸਾਹਿਬ ਜੀ ਜਿੱਦਾਂ ਕਿ ਤੁਸੀਂ ਸਾਨੂੰ ਦੱਸਿਆ ਸੰਗਤ ਨੂੰ ਇਸ ਗੱਲ ਤੇ ਚਾਨਣਾ ਪਾਇਆ ਕਿ ਉਹ ਜੋ ਨਾਮ ਹੈ ਉਹ ਸਾਡੀ ਇਸ ਕਾਇਆ ਦੇ ਅੰਦਰ ਹੈ ਨਾਮ ਇਸ ਦੇਹੀ ਦੇ ਅੰਦਰ ਹੈ ਪਰ ਹਾਲੇ ਵੀ ਕੁਝ ਜੀਵ ਜੋ ਭਰਮ ਵਿੱਚ ਨੇ ਕਿ ਨਾਮ ਹੁੰਦਾ ਨਹੀਂ ਨਾਮ ਜਪਣ ਦੀ ਕੋਈ ਲੋੜ ਨਹੀਂ ਹੈ ਤੁਰਦਿਆਂ ਫਿਰਦਿਆਂ ਬਸ ਤੁਸੀਂ ਆਪਣਾ ਕੰਮ ਕਰੀ ਜਾਓ ਨਾਮ ਨਾ ਜਪਣ ਦੀ ਲੋੜ ਹੈ ਤੇ ਨਾ ਹੀ ਨਾਮ ਹੁੰਦਾ ਹੈ ਇਸ ਬਾਰੇ ਮਹਾਰਾਜ ਗੁਰਬਾਣੀ ਦੇ ਵਿੱਚ ਸਾਨੂੰ ਕੀ ਸਮਝਾਉਂਦੇ ਨੇ ਹਾਂਜੀ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਸਭ ਘੱਟ ਮੇਰੇ ਉਹ ਸਭਨਾ ਅੰਦਰ ਕਹਿੰਦੇ ਸਾਰੇ ਜਿਹੜੇ ਘਰ ਨੇ ਮੇਰੇ ਆਪਣੇ ਨੇ ਤੇ ਮੈਂ ਸਾਰਿਆਂ ਦੇ ਵਿੱਚ ਬੈਠਾ ਹੋਇਆ ਜਿਸੇ ਖੁਆਈ ਤਿਸ ਕੌਣ ਕਹੇ ਜਿਸੇ ਦੁਕਾਨਾਂ ਵਾਟਰੀ ਤਿਸੇ ਭੁਲਾਵੇ ਕੌਣ ਹੁਣ ਇਕਨਾਂ ਨੂੰ ਉਹਨੇ ਅੰਦਰ ਬੈਠੇ ਜਣਾ ਦਿੱਤਾ ਤੇ ਇਕਨਾਂ ਨੂੰ ਭੁਲਾ ਦਿੱਤਾ ਜਿਨ੍ਹਾਂ ਨੂੰ ਜਣਾ ਦਿੱਤਾ ਉਹ ਗੁਰਮੁਖ ਨੇ ਜਿਨ੍ਹਾਂ ਨੂੰ ਭੁਲਾ ਦਿੱਤਾ ਉਹ ਮੂਰਖ ਨੇ ਉਹਨਾਂ ਨੂੰ ਮਨਮੁਖ ਕਹਿ ਦਿੱਤਾ ਹੁਣ ਮਹਾਰਾਜ ਸੱਚੇ ਪਾਤਸ਼ਾਹ ਦੇ ਦੱਸੇ ਨੇ ਵੀ ਜਿਨ੍ਹਾਂ ਨੂੰ ਅੰਦਰੋਂ ਜਣਾ ਦਿੱਤਾ ਉਹਨਾਂ ਨੂੰ ਭੇਦ ਆ ਗਿਆ ਵੀ ਸਾਡੇ ਅੰਦਰ ਹੈ ਨਾਮ ਤੇ ਸੱਚ ਸਾਡੇ ਅੰਦਰ ਹੈ ਤੇ ਜਿਨ੍ਹਾਂ ਨੂੰ ਭੁਲਾ ਦਿੱਤਾ ਮੂਰਖ ਹੈ ਉਹ ਬਾਹਰ ਲੱਭਦੇ ਫਿਰਦੇ ਨੇ ਉਹਨਾਂ ਨੂੰ ਭੇਦ ਹੀ ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਮੂਰਖ ਸਿਆਣਾ ਏਕ ਹੈ ਏਕ ਜੋਤ ਦੋਏ ਨਾਉ ਮੂਰਖਾ ਸਿਰ ਮੂਰਖ ਹੈ ਜੋ ਮੰਨੇ ਨਾ ਹੀ ਨਾਉ ਜਿਹੜਾ ਉਹ ਨਾਮ ਦੀ ਹੋਂਦ ਨੂੰ ਨਹੀਂ ਮੰਨਦਾ ਪਰਮਾਤਮਾ ਨੂੰ ਅੰਦਰੋਂ ਨਹੀਂ ਪਹਿਚਾਣਦਾ ਉਹ ਮੂਰਖਾਂ ਦਾ ਮੂਰਖ ਹੈ
ਤੇ ਜਿਹੜਾ ਸੰਸਾਰ ਦੇ ਵਿੱਚ ਮਾਰੇ ਕਹਿੰਦੇ ਮੂਰਖ ਹੈ ਉਹਨੂੰ ਮਹਾਂਮੂਰਖ ਵੀ ਕਹਿ ਦਿੱਤਾ ਹੈ। ਉਸ ਮੂਰਖ ਨੂੰ ਗੁਰਬਾਣੀ ਵਿੱਚ ਅੱਗੇ ਜਾ ਕੇ ਅੰਧ ਅਗਿਆਨੀ ਵੀ ਕਹਿ ਦਿੱਤਾ ਹੈ। ਤੇ ਜਿਹੜਾ ਅੰਧ ਅਗਿਆਨੀ ਹੈ ਉਸ ਨੂੰ ਪਤਾ ਹੀ ਨਹੀਂ ਅੰਦਰ ਨਾਮ ਕਿੱਥੇ ਰੱਖਿਆ ਹੋਇਆ, ਕਿਉਂਕਿ ਜਿੱਥੇ ਅੰਦਰ ਨਾਮ ਰੱਖਿਆ ਹੋਇਆ ਉਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਵਜਰ ਕਪਾੜ ਦਾ ਨਾਂ ਦਿੱਤਾ, ਉਸ ਨੂੰ ਗੜ ਦਾ ਨਾਂ ਦਿੱਤਾ। ਰਾਮ ਨਾਮ ਰਤਨ ਗੜ ਕੋਠੜੀ ਮੰਦਰ ਇਹ ਕੁਲ ਕੰਮੀ ਸਤਿਗੁਰੂ ਮੇਰੇ ਤਾਂ ਖੋਜੀਏ ਜੋਤੀ ਜੋਤ ਸੰਬੰਧ। ਹੁਣ ਜਿਹੜਾ ਮੂਰਖ ਹੈ ਉਸ ਨੂੰ ਪਤਾ ਨੀ ਅੰਦਰ ਵਜਰ ਕਪਾਟ ਕਿੱਥੇ ਹੈ, ਉਹ ਕਹੇਗਾ ਅੰਦਰ ਤਾਂ ਵਜਰ ਕਪਾਟ ਕੋਈ ਹੁੰਦਾ ਹੀ ਨਹੀਂ। ਤੇ ਮਹਾਰਾਜ ਕਹਿੰਦੇ ਨੇ ਵਜਰ ਕਪਾਟ ਕਾਇਆ ਗੜ ਪੀਤਰ ਕੂੜ ਕੁਸਤ ਅਭਿਮਾਨੀ ਭਰਮ ਭੁੱਲੇ ਨਦਰੀ ਨਾ ਆਵਨੀ ਮਨਮੁਖ ਅੰਧ ਅਗਿਆਨੀ ਅਪਾਓ ਕੀਤੇ ਨਾ ਲੱਭਣੀ ਕਰ ਭੇਖ ਤੱਕੇ ਭੇਖਵਾਨੀ ਗੁਰ ਸ਼ਬਦੀ ਖੁਲਾਇਣ ਹਰ ਨਾਮ ਜਪਾਨੀ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਸਾਨੂੰ ਫਿਰ ਭੇਦ ਖੁੱਲਦਾ ਹੈ ਕਿ ਕਿਸ ਤਰ੍ਹਾਂ ਅਸੀਂ ਅੰਦਰ ਜਾ ਕੇ ਉਸ ਨਾਮ ਨੂੰ ਪ੍ਰਾਪਤ ਕਰਨਾ ਹੈ। ਤੇ ਜਿਸ ਨੂੰ ਅੰਦਰੋਂ ਭੁਲਾ ਦਿੱਤਾ ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਇਆ ਉਹ ਮੂਰਖ ਹੈ। ਤੇ ਮੂਰਖ ਦੀ ਕੀ ਅਵਸਥਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੂਰਖ ਦੀ ਗੱਲ ਮੂਰਖ ਹੀ ਸੁਣੇਗਾ, ਕੋਈ ਸਿਆਣਾ ਨਹੀਂ ਸੁਣੇਗਾ। ਜਿਸ ਤਰ੍ਹਾਂ ਕੋਈ ਅੰਨਾ ਹੈ, ਮਹਾਰਾਜ ਕਹਿੰਦੇ ਅੰਧੇ ਕੇ ਮਾਰਗ ਦੱਸੀਏ ਅੰਧਾ ਹੋਏ ਸੁਜਾਏ ਹੋਏ ਸਜਾਖਾ ਨਾਨਕਾ ਸਿਰ ਕੋ ਜੁੜ ਪਾਇਆ। ਜਿਹੜੇ ਜੀਵ ਗੁਰਬਾਣੀ ਨੂੰ ਪੜ੍ਹਨ ਵਾਲੇ ਨੇ, ਗੁਰਬਾਣੀ ਨੂੰ ਵਿਚਾਰਨ ਵਾਲੇ ਨੇ, ਗੁਰਬਾਣੀ ਨੂੰ ਖੋਜਣ ਵਾਲੇ ਨੇ, ਗੁਰਬਾਣੀ ਦੇ ਉੱਪਰ ਆਸਥਾ ਰੱਖਣ ਵਾਲੇ ਨੇ, ਉਹਨਾਂ ਨੂੰ ਭੇਦ ਹੈ ਕਿ ਜੋ ਗੁਰਬਾਣੀ ਗੁਰੂ ਕਹਿ ਰਿਹਾ ਉਹ ਬਿਲਕੁਲ ਸੱਚ ਹੈ। ਸਤਿਗੁਰੂ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਸਤਿਗੁਰ ਦੀ ਜਿਹੜੀ ਬਾਣੀ ਆ ਉਹ ਬਿਲਕੁਲ ਸੱਚ ਹੈ। ਵਾਹੋ ਵਾਹੋ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੇ ਸੱਚ ਸਮਾਣੀ। ਜਿਹਨਾਂ ਨੂੰ ਆਸਥਾ ਹੈ ਉਹਨਾਂ ਨੇ ਗੁਰਬਾਣੀ ਅਨੁਸਾਰ ਵਿਚਾਰਿਆ ਤੇ ਭੇਦ ਲਿਆ ਕਿ ਨਾਮ ਸਾਡੇ ਅੰਦਰ ਹੈ ਤੇ ਸੱਚ ਸਾਡੇ ਅੰਦਰ ਹੈ, ਅੰਦਰੋਂ ਅਸੀਂ ਪ੍ਰਾਪਤ ਕਰਨਾ। ਜਿਸ ਨੇ ਪੂਰਨ ਗੁਰੂ ਤੇ ਵਿਸ਼ਵਾਸ ਨਹੀਂ ਕੀਤਾ, ਜਿਸ ਨੇ ਗੁਰੂ ਦੇ ਅਨੁਸਾਰ ਆਪਣੇ ਜੀਵਨ ਨੂੰ ਨਹੀਂ ਢਾਲਿਆ, ਗੁਰੂ ਦੀ ਮਤ ਗ੍ਰਹਿਣ ਨਹੀਂ ਕੀਤੀ, ਤੇ ਉਹ ਮੂਰਖ ਹੈ। ਤੇ ਮੂਰਖ ਦੀ ਨਿਸ਼ਾਨੀ ਮਾਰੇ ਗੁਰਬਾਣੀ ਕੀ ਦੱਸਦੇ? ਕਹਿੰਦੇ ਨੇ ਮੂਰਖ ਹੋਵੇ ਸੋ ਸੁਣੇ ਮੂਰਖ ਕਹਿਣਾ। ਹੁਣ ਮੂਰਖ ਦੀ ਗੱਲ ਮੂਰਖ ਹੀ ਸੁਣੇਗਾ। ਜਿਸ ਤਰ੍ਹਾਂ ਬਹੁਤ ਸਾਰੇ ਸੰਸਾਰ ਦੇ ਵਿੱਚ ਜਿਹੜੇ ਜੀਵ ਮੂਰਖ ਨੇ, ਤੇ ਮੂਰਖ ਤਾਂ ਇੱਥੋਂ ਤੱਕ ਵੀ ਕਹਿ ਦਿੰਦਾ ਕਿ ਸਾਨੂੰ ਨਾਮ ਜਪਣ ਦੀ ਲੋੜ ਹੀ ਨਹੀਂ। ਮੂਰਖ ਤਾਂ ਇਹ ਵੀ ਕਹੇਗਾ ਕਿ ਨਾਮ ਤਾਂ ਅੰਦਰ ਹੁੰਦਾ ਹੀ ਨਹੀਂ। ਮੂਰਖ ਤਾਂ ਇਹ ਵੀ ਕਹੇਗਾ ਵੀ ਜਦੋਂ ਤੁਸੀਂ ਨਾਮ ਜਪਦੇ ਹੋ ਤੁਹਾਨੂੰ ਉਹਦੇ ਵਿੱਚ ਧਿਆਨ ਲਾਉਣ ਦੀ ਲੋੜ ਹੀ ਨਹੀਂ। ਤੇ ਮੂਰਖ ਤੇ ਕਹੇਗਾ ਤੁਸੀਂ ਆਪਣੇ ਇੱਧਰ ਧਿਆਨ ਲਾਓ, ਕੋਈ ਕਹੇਗਾ ਇੱਧਰ ਧਿਆਨ ਲਾਓ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਅੱਲੋ ਅਗੰਮ ਖੁਦਾਈ ਬੰਦੇ ਛੋੜ ਖਿਆਲ ਦੁਨੀਆਂ ਕੇ ਧੰਦੇ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਆ, ਪਰਮਾਰਥ ਰਸਤੇ ਚੁਲਣਾ, ਇੱਧਰਲੇ ਉੱਧਰਲੇ ਜਿਹੜੇ ਵਿਚਾਰ ਨੇ ਫੁਰਨੇ ਨੇ ਉਹਨਾਂ ਦਾ ਸਾਨੂੰ ਤਿਆਗ ਕਰਨਾ ਪਏਗਾ। ਇੱਧਰੋਂ ਉੱਧਰੋਂ ਵਿਚਾਰਾਂ ਨੂੰ ਰੋਕਦੇ ਹੋਏ, ਫੁਰਨਿਆਂ ਨੂੰ ਰੋਕਦੇ ਹੋਏ, ਸੁਰਤੀ ਨੂੰ ਸ਼ਬਦ ਦੇ ਰਸਤੇ ਤੁਰਦਿਆਂ ਤੁਰਦਿਆਂ ਅਸੀਂ ਆਗਮ ਦੇ ਵਿੱਚ ਪ੍ਰਵੇਸ਼ ਹੋਣਾ। ਲੇਕਿਨ ਜਿਹੜਾ ਮੂਰਖ ਹੈ ਉਹ ਦੁਬਦਾ ਖੜੀ ਕਰ ਦੇਗਾ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਮੂਰਖ ਦੀ ਨਿਸ਼ਾਨੀ ਦੱਸੀ ਹੈ ਕਿ ਜਿਹੜੇ ਮੂਰਖ ਨੇ ਉਹਨਾਂ ਦੀ ਲਿਵ ਅੰਦਰੋਂ ਨਾਮ ਦੇ ਨਾਲ ਨਹੀਂ ਜੁੜੀ ਹੁੰਦੀ। ਤੇ ਜਿੰਨੀ ਦੇਰ ਤੱਕ ਅੰਦਰੋਂ ਨਾਮ ਦੇ ਨਾਲ ਲਿਵ ਨਹੀਂ ਜੁੜੀ ਉਹਨਾਂ ਨੂੰ ਗਿਆਨ ਹੀ ਨਹੀਂ ਹੈ। ਮਹਾਰਾਜ ਕਹਿੰਦੇ ਜਿਹਨਾਂ ਆਤਮ ਤਾਤਰਾ ਚੀਨਿਆ ਸਭ ਫੋਕਟ ਧਰਮ ਅਭਿਨੇ। ਉਹਨਾਂ ਨੂੰ ਅੰਦਰੋਂ ਗਿਆਨ ਨਹੀਂ ਆ, ਅੰਦਰੋਂ ਸ਼ਬਦ ਨਾਲ ਲਿਵ ਨਹੀਂ ਜੁੜੀ, ਉਹਨਾਂ ਨੂੰ ਅੰਦਰੋਂ ਬ੍ਰਹਮ ਦਾ ਭੇਦ ਨਹੀਂ ਆਇਆ, ਸੱਚ ਦਾ ਭੇਦ ਨਹੀਂ ਆਇਆ। ਤੇ ਉਹਨਾਂ ਦੀ ਮਾਰੇ ਗੁਰਬਾਣੀ ਚ ਕੀ ਅਵਸਥਾ ਦੱਸਦੇ ਨੇ? ਮਹਾਰਾਜ ਕਹਿੰਦੇ ਨੇ ਇੱਕ ਨਾ ਨਾਦ ਨਾ ਵੇਦ ਨਾ ਗੀ ਰਸ, ਰਸ ਕਸ ਕਸ ਨਾ ਜਣੰਤ, ਇੱਕ ਨਾ ਸੁੱਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਪਿਉ ਨਾ ਲਹੰਤ, ਨਾਨਕ ਸੇ ਨਰ ਅਸਲ ਖਰ, ਜੇ ਬਿਣ ਗੁਣ ਗਰਭ ਗ੍ਰੰਥ। ਹੁਣ ਅੰਦਰੋਂ ਜਿਹਦੀ ਨਾਮ ਨਾਲ ਲਿਵ ਨਹੀਂ ਜੁੜੇ ਤੇ ਮਰ ਕੇ ਤੈਨੂੰ ਅੰਦਰੋਂ ਗਿਆਨ ਪ੍ਰਾਪਤ ਨਹੀਂ ਹੋਇਆ। ਤੇ ਬਾਹਰੋਂ ਹੀ ਉਹ ਗੱਲਾਂ ਕਰਦਾ, ਕਦੇ ਇੱਧਰੋਂ ਚਰ ਸੁਣ ਲਈਆਂ, ਕਦੇ ਇੱਧਰੋਂ ਸੁਣ ਕੇ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਤੇ ਉਸ ਨੂੰ ਮਾਰ ਕਹਿੰਦੇ ਨੇ ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਹਰ ਬੁੱਠਾ ਚਿੱਤ, ਗੱਲ ਹੀ ਅਲ ਪਲਾਲੀਆਂ ਕੰਮ ਨਾ ਆਵੇ ਮਿੱਤਰ। ਹੁਣ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰ ਕੇ ਗੱਲਾਂ ਕਰਕੇ ਜੀਵਾਂ ਨੂੰ ਗੁਮਰਾਹ ਕਰ ਦਿੱਤਾ ਜਾਂਦਾ ਕਿ ਤੁਹਾਨੂੰ ਨਾਮ ਜਪਣ ਦੀ ਲੋੜ ਨਹੀਂ, ਨਾਮ ਤੁਹਾਨੂੰ ਅੰਦਰੋਂ ਸੁਣਦਾ ਨਹੀਂ ਹੈ। ਕਈ ਮੂਰਖ ਇਸ ਅਵਸਥਾ ਦੇ ਵਿੱਚ ਵੀ ਚਲੇ ਜਾਂਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਦੂਸਰਿਆਂ ਨੂੰ ਭਰਮ ਦੇ ਵਿੱਚ ਪਾ ਕੇ ਰੱਖਦੇ ਨੇ। ਤੇ ਭਰਮ ਕੀ ਹੈ? ਇਹ ਤ੍ਰੈ ਗੁਣਾਂ ਦਾ ਭਰਮ ਹੈ। ਤੇ ਹੀ ਗੁਣੀ ਸੰਸਾਰ ਭਰਮ ਸੁੱਤਾ।
ਤੇ ਤਿੰਨਾਂ ਗੁਣਾਂ ਦੇ ਭਰਮ ਦੇ ਵਿੱਚੋਂ ਬਾਹਰ ਨਹੀਂ ਕੱਢਦੇ ਤੇ ਆਪ ਅੰਨੇ ਨੇ ਤੇ ਦੂਸਰੇ ਦੀ ਅਗਵਾਈ ਕਰਨੀ ਸ਼ੁਰੂ ਕਰ ਦਿੰਦੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਜਿਹੜਾ ਆਪ ਭਰਮ ਦੇ ਵਿੱਚ ਏ ਤੇ ਦੂਸਰੇ ਨੂੰ ਭਰਮ ਦੇ ਵਿੱਚ ਪਾਉਂਦਾ ਏ ਉਹਦੀ ਮਾਰੇ ਕੀ ਅਵਸਥਾ ਮਾਰੇ ਗੁਰਬਾਣੀ ਦੱਸਦੇ ਨੇ ਕੀ ਹੋਣਾ ਚਾਹੀਦਾ ਉਹਦੇ ਨਾਲ ਕਹਿੰਦੇ ਮਾਏ ਮੁੰਡੋ ਤੇ ਗੁਰੂ ਕੀ ਜਾ ਤੇ ਭਰਮ ਨਾ ਜਾਏ ਆਪ ਡੁੱਬੇ ਚੌਬੇਦ ਮੈਂ ਚੇਲੇ ਦੀ ਬਹਾਈ ਇਹ ਜੀ ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਖੋਲ ਕੇ ਦੱਸਿਆ ਭੇਦ ਦਿੱਤਾ ਹੋਇਆ ਸਾਰਾ ਕਿ ਨਾਮ ਜਿਹੜਾ ਏ ਉਹ ਕਿਸ ਅਵਸਥਾ ਦੇ ਵਿੱਚ ਜਾ ਕੇ ਸਾਨੂੰ ਪ੍ਰਾਪਤ ਹੋ ਸਕਦਾ ਹੈ ਕਿਉਂਕਿ ਨਾਮ ਆਗਮ ਦੇ ਵਿੱਚ ਉਸ ਨੂੰ ਸੁਣ ਕਹਿ ਦਿੱਤਾ ਹੈ ਅੱਗੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅਸਥਾਨ ਨੂੰ ਹਰੀ ਦੇ ਮੰਦਰ ਦਾ ਨਾਮ ਹੀ ਦਿੱਤਾ ਹੈ ਮਰਗਦੇ ਨੇ ਹਰ ਮੰਦਰ ਮੈਂ ਹਰ ਵਸੇ ਸਰਬ ਨਿਰੰਤਰ ਸੋਏ ਨਾਨਕ ਗੁਰਮੁਖ ਵਣਜੀਏ ਸੱਚਾ ਸੌਦਾ ਹੋਏ ਉਸ ਨੂੰ ਹਰੀ ਦਾ ਹੱਟ ਵੀ ਕਿਹਾ ਗਿਆ ਹਰ ਮੰਦਰ ਹਰ ਕਾ ਹੱਟ ਹੈ ਅਰਖਿਆ ਸ਼ਬਦ ਸਵਾਰ ਤਿਸ ਵਿੱਚ ਸੌਦਾ ਏਕ ਨਾਮ ਗੁਰਮੁਖ ਲੈਣ ਸਵਾਰ ਹੁਣ ਮਨ ਜਦੋਂ ਉਸ ਮੰਦਰ ਦੇ ਵਿੱਚ ਪ੍ਰਵੇਸ਼ ਹੋਏਗਾ ਉੱਥੇ ਜਾ ਕੇ ਉਸ ਨੂੰ ਨਾਮ ਦਾ ਸੌਦਾ ਮਿਲਣਾ ਭਾਵ ਨਾਮ ਰਤਨ ਮਿਲਣਾ ਉਹ ਨਾਮ ਰਤਨ ਪੂਰੇ ਸਤਿਗੁਰ ਦੇ ਕੋਲ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ ਸਤਿਗੁਰ ਸੇਵੇ ਲੱਗਿਆ ਘਟ ਰਤਨ ਦੇਵੇ ਪ੍ਰਕਾਸ ਜਦੋਂ ਅਸੀਂ ਗੁਰਬਾਣੀ ਗੁਰੂ ਦੇ ਰਾਹੀਂ ਦੱਸਿਓ ਮਾਰਗ ਦੇ ਚੱਲਦੇ ਹੋਏ ਆਗਮ ਦੇ ਵਿੱਚ ਜਾ ਕੇ ਪ੍ਰਵੇਸ਼ ਹੁੰਦੇ ਹਾਂ ਫਿਰ ਉੱਥੇ ਜਾ ਕੇ ਉਹ ਸਤਿਗੁਰੂ ਦੇ ਵੱਲੋਂ ਨਾਮ ਬਖਸ਼ਿਸ਼ ਕੀਤਾ ਜਾਂਦਾ ਜਿਸ ਨੂੰ ਮਾਰਗ ਕਹਿੰਦੇ ਨੇ ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ ਉਹ ਫਿਰ ਵੱਡਿਆਂ ਭਾਗਾਂ ਵਾਲਾ ਬਣਦਾ ਉਸ ਨਾਮ ਨੂੰ ਪ੍ਰਾਪਤ ਕਰਕੇ ਫਿਰ ਉਹਨੂੰ ਖੁਰਾਕ ਮਿਲਦੀ ਹੈ ਜਿਸ ਨੂੰ ਮਾਰਗ ਕਹਿੰਦੇ ਮਨ ਕਾ ਤੋਸਾ ਹਰ ਨਾਮ ਹੈ ਹਿਰਦੇ ਰੱਖੋ ਸਮਾਲ ਇਹ ਖਰਚਾ ਖੁੱਟ ਹੈ ਗੁਰਮੁਖ ਨੇ ਮੇਰੇ ਨਾਲ ਉਹ ਨਾਮ ਦੇ ਸਮਾਉਣ ਦੇ ਨਾਲ ਮਨ ਦੀ ਖੁਰਾਕ ਮਿਲਣੀ ਤੇ ਮਨ ਦੀ ਜਿਹੜੀ ਖੁਰਾਕ ਹੈ ਉਹ ਅੰਮ੍ਰਿਤ ਰਸ ਹੈ ਤੇ ਅੰਮ੍ਰਿਤ ਰਸ ਅੰਦਰ ਹੀ ਕੁੰਡ ਭਰ ਕੇ ਰੱਖਿਆ ਹੋਇਆ ਅੰਤਰ ਖੁੰਟਾ ਅੰਮ੍ਰਿਤ ਭਰਿਆ ਸ਼ਬਦੇ ਕਾਢ ਇਹ ਪਨਹਾਰੇ ਹੁਣ ਸ਼ਬਦ ਨਾਲ ਲਿਵ ਟੁੱਟੀ ਹੋਈ ਅੰਦਰੋਂ ਅੰਮ੍ਰਿਤ ਰਸ ਪ੍ਰਾਪਤ ਨਹੀਂ ਹੋ ਰਿਹਾ ਤੇ ਉਹ ਜਿਹੜਾ ਮਨ ਹੈ ਮਾਇਆ ਦੇ ਵਿੱਚ ਬੈਠਾ ਹੋਇਆ ਉਹ ਪਾਰਖੂ ਨਹੀਂ ਹੈ ਉਹ ਅੰਨਾ ਮਨ ਹੈ ਇਸ ਅਵਸਥਾ ਵਿੱਚ ਮਾਰਗ ਦੇ ਜਿਹੜੇ ਅਕਲ ਤੋਂ ਅੰਨੇ ਨੇ ਉਹ ਸਾਨੂੰ ਧਰਮ ਦੇ ਵਿੱਚ ਪਾਉਂਦੇ ਨੇ ਸੰਸਾਰ ਦੇ ਵਿੱਚ ਇਸ ਕਰਕੇ ਜਦੋਂ ਆਪਾਂ ਵਿਚਰਨਾ ਹੈ ਆਪਾਂ ਪਹਿਚਾਣ ਕਰਨੀ ਹੈ ਵੀ ਇਹ ਮੂਰਖ ਹੈ ਇਹ ਮਨਮੁੱਖ ਹੈ ਇਹ ਸਾਖਤ ਹੈ ਇਹ ਅੰਨਾ ਹੈ ਇਹ ਅਗਿਆਨੀ ਹੈ ਜਾਂ ਇਹ ਅਕਲ ਤੋਂ ਅੰਨਾ ਹੈ ਇਸ ਅਵਸਥਾ ਦੀ ਜਦੋਂ ਪਹਿਚਾਣ ਕਰਾਂਗੇ ਭੇਦ ਖੁੱਲੇਗਾ ਤੇ ਫਿਰ ਸਾਨੂੰ ਪਤਾ ਲੱਗੇ ਵੀ ਅਸੀਂ ਕਿਸ ਅਵਸਥਾ ਵਿੱਚ ਚੱਲਣਾ ਤੇ ਮਾਰੇ ਕਹਿੰਦੇ ਨੇ ਗੁਰਮੁਖ ਦੀ ਕੀ ਨਿਸ਼ਾਨੀ ਹੈ ਹੁਣ ਗੁਰਮੁਖ ਉਹ ਹੈ ਜੋ ਸਾਨੂੰ ਗੁਰ ਸ਼ਬਦ ਵਿਚਾਰ ਦੁਆਰਾ ਉਸ ਪਰਮਾਤਮਾ ਦੇ ਮਿਲਾਪ ਦਾ ਰਸਤਾ ਦੱਸਦਾ ਹੈ ਮਾਰੇ ਕਹਿੰਦੇ ਨੇ ਗੁਰਮੁਖ ਸੋ ਜੋ ਕਰੇ ਸ਼ਬਦ ਵਿਚਾਰ ਤੇ ਸਲਪਤੋ ਰਹਿਣਾ ਜਿਹੜਾ ਗੁਰਮੁਖ ਹੈ ਉਹ ਸ਼ਬਦ ਦੀ ਵਿਚਾਰ ਦੁਆਰਾ ਸਾਨੂੰ ਸਮਝਾਉਂਦਾ ਹੈ ਕਿ ਕਿਸ ਤਰ੍ਹਾਂ ਅਸੀਂ ਮਾਇਆ ਤੋਂ ਰਹਿਤ ਹੋ ਸਕਦੇ ਹਾਂ ਕਿਵੇਂ ਅਸੀਂ ਭਰਮ ਤੋਂ ਉੱਪਰ ਉੱਠ ਸਕਦੇ ਹਾਂ ਗੁਰਮੁਖ ਸੋ ਜੋ ਕਰੇ ਵਿਚਾਰ ਤਿਸ ਅਲਪਤੋ ਰਹਿਣਾ ਹਰ ਨਾਮ ਜਪੇ ਆਪ ਉਤਰੇ ਉਸ ਪਿੱਛੇ ਡੁੱਬਦੇ ਵੀ ਤਰਨਾ ਗੁਰਮੁਖ ਦੀ ਅਵਸਥਾ ਉਹ ਆਪ ਵੀ ਨਾਮ ਜਪਦਾ ਹੈ ਤੇ ਦੂਸਰੇ ਨੂੰ ਵੀ ਪ੍ਰੇਰਨਾ ਕਰਦਾ ਹੈ ਤੇ ਦੂਸਰੇ ਨੂੰ ਉਸ ਮਾਰਗ ਦੇ ਉੱਪਰ ਤੋਰਦਾ ਹੋਇਆ ਆਪਣਾ ਵੀ ਜੀਵਨ ਸਫਲ ਤੇ ਦੂਸਰੇ ਦਾ ਜੀਵਨ ਸਫਲ ਬਣਾਉਂਦਾ ਹੈ ਸੋ ਇਸ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਉਪਦੇਸ਼ ਹੀ ਆਪਾਂ ਨੂੰ ਸਾਰਿਆਂ ਨੂੰ ਸਾਂਝਾ ਕੀਤਾ ਕਿ ਆਪ ਜਪੋ ਆਪਣਾ ਨਾਮ